ਇੱਕ ਓਅੰਕਾਰ ਸਤਿਗੁਰ ਪ੍ਰਸਾਦ ਬਸੰਤ ਰਾਮਾਨੰਦ ਜੀ ਘਰ ਪਹਿਲਾ ਕੱਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ ਰਹਾਉ। ਜਿਹੜਾ ਰਾਮਾਨੰਦ ਕਹਿੰਦਾ ਅਸਲ ਦੇ ਵਿੱਚ ਰਾਮਾਨੰਦ ਪਹਿਲਾਂ ਕਬੀਰ ਦਾ ਗੁਰੂ ਹੈ, ਇਹ ਗੱਲ ਠੀਕ ਹੈ। ਅੱਛਾ ਜੀ, ਕਬੀਰ ਨੇ ਮਾਲਾ ਕਬੀਰ ਨੂੰ ਮਾਲਾ ਦਿੱਤੀ ਸੀ ਰਾਮਾਨੰਦ ਨੇ, ਉਹਨੇ ਬਥੇਰੀ ਫੇਰੀ ਲੱਭਿਆ ਕੁਛ ਨੀ। ਅੱਛਾ ਜੀ, ਕਬੀਰ ਛੱਡ ਕੇ ਕਾਸ਼ੀ ਤੇ ਮੰਗਲ ਚਲਾ ਗਿਆ। ਅੱਛਾ ਜੀ, ਉੱਥੇ ਜਾ ਕੇ ਉੱਥੇ ਦੇ ਗ੍ਰੰਥ ਉਹਨੇ ਬੋਲੇ ਪੜ੍ਹੇ ਸਮਝੇ, ਉਹ ਤੋਂ ਉਹਨੂੰ ਸਮਝ ਆ ਗਈ ਸਤ ਗਿਆਨ ਦੀ, ਸਤ ਵਸਤੂ ਉਹਨੇ ਫਿਰ ਆ ਕੇ ਕਾਸ਼ੀ ਆ ਗਿਆ। ਕਾਸ਼ੀ ਉਹਨੇ ਰਾਮਾਨੰਦ ਨੂੰ ਦੱਸਿਆ ਵੀ ਗੱਲ ਤਾਂ ਹੈ ਅਸਲੀ। ਰਾਮਾਨੰਦ ਅੰਦਰੋਂ ਆਦਮੀ ਗੁਰਮੁਖ ਸੀ, ਅੰਦਰੋਂ ਸੱਚਾ ਸੱਚਾ ਸੀ। ਰਾਮਾਨੰਦ ਨੇ ਉਹ ਗੱਲ ਮੰਨ ਲਈ, ਸਮਝ ਲਈ, ਬਹੁਤ ਛੇਤੀ ਸਮਝ ਗਿਆ ਰਾਮਾਨੰਦ। ਇਸ ਕਰਕੇ ਰਾਮਾਨੰਦ ਕਬੀਰ ਤੋਂ ਸਮਝ ਕੇ ਆ ਸ਼ਬਦ ਲਿਖਿਆ ਉਹਨੇ ਰਾਮਾਨੰਦ ਨੇ। ਅੱਛਾ ਜੀ, ਇਸ ਰਾਮਾਨੰਦ ਦੀ ਜਦ ਗੱਲ ਕਰਦੇ ਨੇ, ਆਹ ਰਾਮਾਨੰਦ ਦੀ ਗੱਲ ਦਸ ਪਾਤਸ਼ਾਹ ਨੇ ਨੀ ਕੀਤੀ ਹੈ। ਉਹ ਰਾਮਾਨੰਦ ਨੇ ਵਿਰਾਗੀ ਧਰਮ ਪੈਦਾ ਕੀਤਾ। ਇਹ ਰਾਮਾਨੰਦ ਵਿਰਾਗੀ ਨਹੀਂ ਹੈ, ਉਹਨਾਂ ਨੂੰ ਇਹ ਵੀ ਨੀ ਪਤਾ ਵਿਰਾਗੀ ਕੀ ਹੁੰਦੇ ਨੇ। ਇਹ ਰਾਮਾਨੰਦ ਵੈਸ਼ਨੂੰ ਪਤਾ ਲੈ ਵਾਲਾ ਫੇਰ ਲੜਾ, ਵਿਰਾਗੀ ਵਾਲਾ ਨੀ ਫੇਰਦੇ ਵੈਸ਼ਨੂੰ ਹੁੰਦੇ ਨੇ। ਵੈਸ਼ਨੂੰ ਪਿਆ ਤੋਂ ਕਿਆ ਪਿਆ ਵਾਲਾ ਫੇਰੀ ਵਾਲਾ ਬੇਲੀ ਚਾਰ। ਇਹ ਇਹ ਜਿਹੜਾ ਹੈਗਾ ਰਾਮਾਨੰਦ ਇਹ ਵੈਸ਼ਨੂੰ ਭਗਤ ਹੈ, ਵਾਲਾ ਫੇਰਦਾ। ਉਹ ਰਾਮਾਨੰਦ ਨੇ ਵੈਰਾਗੀ ਧਰਮ ਚਲਾਇਆ, ਉਹ ਪਹਿਲਾਂ ਹੋਇਆ ਕਦੇ? ਅੱਛਾ ਜੀ, ਹੋਇਆ ਆਪਾਂ ਨੇ ਉਹਦੇ ਕੀ ਲੈਣਾ? ਇਹਨੇ ਤਾਂ ਆਪਣਾ ਧਰਮ ਜਿਹੜਾ ਪਹਿਲਾਂ ਹੈ ਛੱਡਿਆ, ਛੱਡ ਕੇ ਗੁਰਮੁਖ ਹੋਇਆ, ਭਗਤਾਂ ਦੇ ਵਿੱਚ ਆ ਗਿਆ। ਇਹ ਤਾਂ ਇਹਨੇ ਧਰਮ ਚਲਾਇਆ ਕਿਹੜਾ, ਇਹਨਾਂ ਨੇ ਛੱਡਿਆ। ਉਹ ਐਡੇ ਬੰਗਲੇ ਨੇ, ਪਤਾ ਨੀ ਇਹਨਾਂ ਨੂੰ ਅਕਲ ਆਊ ਕਿ ਨਹੀਂ ਆਊ। ਇਹ ਰਾਮਾਨੰਦ ਦੀ ਗੱਲ ਉਹਦੇ ਨਾਲ ਜੁੜੀ ਜਾਂਦੀ। ਸਾਨੂੰ ਪਾਗਲ ਕਹਿੰਦੇ ਨੇ ਵਿਦਵਾਨਾਂ ਨੂੰ, ਵਿਦਵਾਨਾਂ ਨੂੰ ਪਾਗਲ ਕਹਿੰਦੇ ਨੇ। ਉਹ ਯਾਰ ਤੂੰ ਹੈਗਾ ਹੀ ਪਾਗਲ, ਸਾਨੂੰ ਹੋਰ ਕੀ ਕਹੀਏ। ਅੱਛਾ, ਮੈਨੂੰ ਨੀ ਪਤਾ ਕਿ ਦਸਮ ਗ੍ਰੰਥ ਵਿੱਚ ਰਾਮਾਨੰਦ ਦਾ ਜ਼ਿਕਰ ਵੀ ਆਉਂਦਾ ਜੀ। ਆਉਂਦਾ ਜੀ, ਉਹ ਰਾਮਾਨੰਦ ਨੇ ਬਰਾਗੀ ਮਤ ਚਲਾਈ ਹੈ। ਅੱਛਾ ਜੀ, ਉਹ ਬਰਾਗੀ ਰਾਮਾਨੰਦ ਹੋਰ ਹੈ, ਰਾਮਾਨੰਦ ਹੋਰ ਹੈ। ਜਦ ਉਹਨਾਂ ਨੂੰ ਪਤਾ ਹੀ ਕੱਖ ਨਹੀਂ, ਨਾ ਕੁਝ ਪੜ੍ਹਦੇ ਨੇ ਨਾ ਕੁਝ ਸਮਝਦੇ ਨੇ, ਉਹ ਅਰਬੀ ਦੀ ਗੱਠੀ ਲੈ ਕੇ ਜੂਆ ਪ੍ਰਸਾਰੀ ਬਣ ਜਾਂਦਾ। ਠੀਕ ਹੈ ਜੀ, ਪਰ ਸਾਡੇ ਵਰਗਿਆਂ ਨੂੰ ਕਹਿੰਦੇ ਨੇ ਚਰਚਾ ਕਰੋ, ਤੁਹਾਡੇ ਨੂੰ ਸਵਾ ਚਰਚਾ ਕਰੀਏ ਅਸੀਂ, ਕੀ ਚਰਚਾ ਕਰੀਏ ਤੁਹਾਡੇ ਨੂੰ? ਠੀਕ ਹੈ, ਤੁਹਾਨੂੰ ਪਤਾ ਨਾ ਕਾਹ ਦਾ ਬਾਤ ਚੱਲ। ਮੂਰਖ ਤੁਸੀਂ ਹੈਗੇ ਹੋ, ਸਾਨੂੰ ਹੁਕਮ ਨੀ ਮੂਰਖ ਨਾਲ ਕਹਿੰਦਾ, ਮੂਰਖ ਨਾਲ ਲੁੱਟੀਏ ਪੜਾ ਖਰੇ ਹੋ ਬੁਝੀ। ਠੀਕ ਹੈ ਜੀ, ਕੋਈ ਆਦਮੀ ਅਕਲ ਵਾਲਾ ਹੋਵੇ, ਅਕਲ ਦੀ ਗੱਲ ਕਰਨ ਵਾਲਾ ਹੋਵੇ, ਉਹਨੂੰ ਗੱਲ ਕਰੀਏ ਵੀ। ਧਾਰਮਿਕ ਬੰਦਾ ਹੋਵੇ, ਜਿਹਨੇ ਧਰਮ ਕੋਈ ਪੜਿਆ ਹੋਵੇ, ਕੁਛ ਕਿਤੇ ਅੜਚਣ ਆਈ ਹੋਵੇ ਉਹਨੇ, ਉਹ ਅੜਚਣ ਪੁੱਛਦਾ ਹੋਵੇ, ਗੱਲ ਵੀ ਕਰੀਏ। ਇਹ ਪਤਾ ਲੱਗੇ ਤੇ ਬੰਨ ਲਵੇ, ਗੱਲ ਵੀ ਕਰੀਏ। ਜਿਹਨੇ ਬਣਨਾ ਹੀ ਕੱਖ ਨੀ, ਸਾਰਾ ਦਿਨ ਟਿੱਪਣੀਆਂ ਹੀ ਕਰਨੀ ਉਹਨੇ, ਉਹਨਾਂ ਨੇ ਪ੍ਰਾਪੋ ਵੰਡਣਾ ਕਰਨਾ ਕਿਸੇ, ਉਹਨਾਂ ਨੇ ਤਾਂ ਦਸਮ ਦੇ ਖਿਲਾਫ਼ ਪ੍ਰਾਪੋ ਵੰਡਣਾ ਵੱਢਿਆ ਹੋਇਆ। ਹਾਂਜੀ, ਉਹਨੇ ਗੱਲ ਕੀਤੀ ਕਹਿੰਦਾ ਸੀ ਸਿੱਖ, ਤੁਸੀਂ ਸਿੱਖ ਕਿੱਥੋਂ? ਗੱਲ ਕਰ ਲੈਂਦੇ ਜਿਹੜੇ ਸਿੱਖ ਨੇ, ਉਹਨਾਂ ਨੇ ਚੰਡੀ ਚਿਰੇ ਜੋ ਪਾਇਆ ਪਹਿਲੇ ਚੁੱਪ ਕਰਕੇ ਮੰਨ ਲਿਆ, ਪੜ੍ਹਦੇ ਸਾਰੇ ਸੁਣਦੇ ਸਾਰੇ ਮੰਨ ਲੈਂਦੇ ਸਿੱਖ ਵੀ ਹਾਂ ਆਹ ਅਰਥ ਠੀਕ ਨੇ। ਜੇ ਤੁਸੀਂ ਸਿੱਖੋ ਵੀ ਮੰਨ ਲਓ, ਛੋਟੇ ਅਰਥ ਤੋਂ ਥੱਲੇ ਸਿੱਖੀ ਉਤਰ ਨਹੀਂ ਉਹਦੀ, ਸੱਚ ਉਤਰ ਨਹੀਂ ਸਕਦਾ। ਹਾਂਜੀ, ਜਿਹੜਾ ਇੱਕ ਜਗ੍ਹਾ ਵੈਸੇ ਆਪਾਂ ਕੱਲ ਵੀ ਕੀਤਾ ਸੀ ਭਗਤ ਸੈਨ ਜੀ ਦੇ ਚ ਵੀ ਆਉਂਦਾ, ਰਾਮਾ ਭਗਤੀ ਰਾਮਾਨੰਦ ਜਾਣੇ ਪੂਰਨ ਪਰਮਾਨੰਦ ਬਖਾਨੇ। ਆਹੀ ਹੈ ਮਦਨ ਮੂਰਤ ਤੈ ਤਾਰ ਗੋਬਿੰਦ ਰਾਮਾਨੰਦ ਉਹ ਹੈ ਰਾਮ ਭਗਤੀ ਜਾਣ ਲਈ, ਜਿਹੜਾ ਰਾਮ ਦੇ ਨਾਲ ਜੁੜ ਕੇ ਆਨੰਦ ਹੋ ਗਿਆ ਰਾਮਾਨੰਦ ਹੈ। ਰਾਮਾਨੰਦ ਗੁਣਵਾਜ ਕਲਾ ਬਸ ਹੈ। ਠੀਕ ਹੈ ਜੀ, ਰਾਮਦਾਸ ਗੁਣਵਾਜ ਕਲਾ ਹੋ ਗਿਆ ਹੁਣ। ਰਾਮਦਾਸ ਠੀਕ ਹੈ ਵੀ ਸਾਡੇ ਚੌਥੇ ਪਾਤਸ਼ਾਹ ਥੇ, ਠੀਕ ਹੈ ਗੱਲ ਠੀਕ ਹੈ, ਪਰ ਜੇ ਕਹਿੰਦਾ
ਪੰਜਵੇਂ ਪਾਤਸ਼ਾਹ ਨੇ ਕਰਤਾ ਜਿਸ ਕੇ ਹਿਰਦੇ ਪਾਲ ਮਨੁੱਖ ਦਾ ਨਵਾਜ ਇਸ ਦਾ ਨਾਮ ਸਤ ਰਾਮਦਾਸ ਗੱਲ ਖਤਮ ਹੋਈ ਰਾਮਦਾਸ ਖਾਨ ਜੀ ਦੇ ਹਿਰਦੇ ਚ ਪਾਲ ਮਨੁੱਖ ਦਾ ਨਿਵਾਸ ਹੈ ਉਹਨਾਂ ਰਾਮਦਾਸ ਨਹੀਂ ਹੋ ਸਕਦਾ ਠੀਕ ਹੈ ਹਾਂਜੀ ਹਾਂਜੀ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿੱਤ ਨਾ ਚੱਲੇ ਮਨ ਭਇਓ ਪੰਗ ਰੋਜ਼ ਅੱਛਾ ਜੀ ਕੋਈ ਥਾਲੀ ਲੈ ਕੇ ਧੂਪ ਦੀਪ ਨਹੀਂ ਪੈਂਦਾ ਜਿਹੜਾ ਪਿੱਛੇ ਆਇਆ ਅੱਛਾ ਜੀ ਇਹ ਥਾਲੀ ਇੱਕ ਦਿਨ ਆਦਤ ਪਈ ਹੋਈ ਸਾਡੀ ਜਿੰਦਗੀ ਕੀ ਤੀ ਇੱਕ ਦਿਨ ਫੇਰ ਫੁੱਲ ਨਾ ਉੱਠਿਆ ਬਈ ਜਾ ਕੇ ਬੁੱਧਰ ਕਰ ਆਈਏ ਪੂਜਾ ਜਾ ਆਈਏ ਕਦੇ ਗਿਆ ਨੀ ਸਮਝਿਆ ਨੀ ਠੀਕ ਹੈ ਜੀ ਫੇਰ ਮਨ ਦੇ ਵਿੱਚ ਖਿਆਲ ਉੱਠਿਆ ਵੀ ਕੀ ਲੋੜ ਹੈ ਬਦਲ ਜਾਣ ਦੀ ਜਾਣੀ ਲੋੜ ਕੀ ਪਈ ਹੈ ਤੈਨੂੰ ਕਰ ਜਾਈ ਕਿੱਥੇ ਜਾਈਏ ਘਰੇ ਸਭ ਕੁਛ ਹੈ ਕਰਦਾ ਰੰਗ ਲੱਗਿਆ ਪਿਆ ਸਮਝ ਆਈ ਹੋਈ ਹੈ ਗੱਲ ਦੀ ਹੁਣ ਬੰਦਰ ਜਾ ਕੇ ਲੈਣ ਕੀ ਹੈ ਮੇਰਾ ਚਿੱਤਰਾ ਚੱਲਿਆ ਚਿੱਤ ਤਾਂ ਪਹਿਲਾਂ ਹੀ ਚੱਲਦਾ ਸੀ ਚਿੱਤ ਤਾਂ ਪਹਿਲਾਂ ਹੀ ਠੀਕ ਸੀ ਚਾਹੇ ਵਾਲਾ ਹੀ ਫਿਰਦਾ ਸੀ ਮਨ ਜਿਹੜਾ ਸੀਗਾ ਮਨ ਵਿੱਚ ਕੁਛ ਇੱਛਾ ਸੀ ਮਨ ਦੀ ਚਾਲ ਪੂਰੀ ਹੋ ਗਈ ਮਨ ਹੁਣ ਉਹ ਵੀ ਪੱਕ ਹੋ ਗਿਆ ਮਨ ਦੀ ਤਸੱਲੀ ਹੋ ਗਈ ਉਹ ਮਾਲਾ ਵਾਲੇ ਜਿਹੜਾ ਮਾਲਾ ਵਾਲਾ ਧਰਮ ਸੀ ਉਹਦੇ ਮਨ ਦੀ ਤਸੱਲੀ ਨਹੀਂ ਕੀਤੀ ਆਹ ਜਿਹੜਾ ਗਿਆਨ ਪੜਿਆ ਨੇ ਮਨ ਦੀ ਤਸੱਲੀ ਕਰਤੀ ਮਨ ਬੰਨ ਤਾ ਮਨ ਗਿਆਨ ਦਾ ਬੰਦਾ ਬੋਲ ਰਿਹਾ ਹੈ ਗਿਆਨ ਮਿਲਿਆ ਨੀ ਸੀ ਹੁਣ ਮੈਨੂੰ ਗਿਆਨ ਮਿਲ ਗਿਆ ਗਿਆਨ ਨਾਲ ਮਨ ਦੀ ਤਸੱਲੀ ਹੋ ਗਈ ਅਸਲ ਚ ਧਰਮ ਤਾਹੀ ਹੈ ਜੇ ਗਿਆਨ ਮਿਲੇ ਤਾਹੀ ਕਬੀਰ ਕਹਿ ਰਿਹਾ ਜੇ ਗਿਆਨ ਤਾਂ ਧਰਮ ਰਾਮਾਨੰਦ ਤੇ ਪਹਿਲਾ ਅਪਲਾਈ ਰਾਮਾਨੰਦ ਤੇ ਕੀਤਾ ਲਿਆ ਕੇ ਕਬੀਰ ਨੇ ਰਾਮਾਨੰਦ ਤੇ ਅਸਲ ਕਬੀਰ ਤੋਂ ਹੋਇਆ ਹੈ ਰਾਮਾਨੰਦ ਨੂੰ ਕਬੀਰ ਦਾ ਗੁਰੂ ਫੇਰ ਦੱਸੀ ਜਾਂਦੇ ਨੇ ਰਾਮਾਨੰਦ ਦਾ ਸ਼ਬਦ ਹੈ ਗੁਰਬਾਣੀ ਚ ਉਹ ਸ਼ਬਦ ਵੱਲ ਨੀ ਜਾਂਦੇ ਭਾਈ ਗੁਰਦਾਸ ਬਾਹਰ ਤੋਂ ਇਹਨਾਂ ਨੂੰ ਭੁਲੇਖਾ ਪੈਂਦਾ ਉਹ ਤਾਂ ਜਾਣ ਕੇ ਬਣਾਈ ਜਾਂਦੇ ਬਾਬਲ ਇਹਨਾਂ ਦੇ ਬਾਹਰ ਆ ਜਿਹੜੇ ਰੌਲਾ ਦਸ ਗੱਲ ਦੇ ਖਿਲਾਫ਼ ਬੋਲਦੇ ਨੇ ਇਹਨਾਂ ਦੇ ਬੜੇ ਬੜੇ ਬਣਾਈ ਜਾਂਦੇ ਬਾਹਰ ਉਹ ਬੜੇ ਇਹਨਾਂ ਦੀ ਮੂਰਤੀਆਂ ਦਿੰਦੇ ਨੇ ਇਹ ਹੁਣ ਵਿਰੋਧੀ ਹੋਏ ਨੇ ਇਹ ਸਾਰਾ ਲਾਣਾ ਹੋਈ ਹੈ ਪੁਰਾਣਾ ਜੀ ਰੌਲਾ ਬਹੁਤ ਪਾਈ ਜਾਵੇ ਇਹਨਾਂ ਦੇ ਪੱਲੇ ਕੀ ਹੈ ਵਿਚਾਰਿਆਂ ਦੇ ਹਾਂਜੀ ਇੱਕ ਦਿਵਸ ਮਨ ਭਈ ਉਮੰਗ ਕਸ ਚੰਦਨ ਚੋਆ ਬਹੁ ਸੁਗੰਧ ਆਉਈ ਰਸ ਰਿਆ ਇੱਕ ਦਿਨ ਕਹਿੰਦੇ ਮੇਰੇ ਮਨ ਦੇ ਫੁੱਲਾਂ ਉੱਠਿਆ ਆ ਚੋਆ ਚੰਦਨ ਕਸ ਕੇ ਸੁਗੰਧ ਵਿੱਚ ਮਿਲਾ ਕੇ ਕੇਸਰ ਵਗੈਰਾ ਮੈਂ ਚੱਲ ਪਿਆ ਬੁੱਧਰ ਨੂੰ ਪੂਜਣ ਚੱਲੇ ਬ੍ਰਹਮ ਬਿਠਾਏ ਬ੍ਰਹਮ ਉੱਥੇ ਠਾਕਰ ਵਾਲੇ ਨੂੰ ਚੱਲ ਪਿਆ ਪੂਜਣ ਹਾਂਜੀ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੀ ਫਿਰ ਕਹਿੰਦਾ ਵੀ ਗੁਰ ਬ੍ਰਹਮ ਬਤਾਇਓ ਮਨ ਹੀ ਮਾਹੀ ਮਨ ਦੇ ਵਿੱਚ ਬਤਾਇਆ ਮੈਨੂੰ ਤਾਂ ਬ੍ਰਹਮ ਭਈ ਮੈਨੂੰ ਜਿਹੜਾ ਗਿਆਨ ਗ੍ਰੰਥ ਦੇ ਵਿੱਚ ਗਿਆਨ ਹੈ ਉਹ ਤਾਂ ਕਹਿੰਦੇ ਤੇਰੇ ਮਨ ਦੇ ਅੰਦਰ ਬ੍ਰਹਮ ਹੈ ਫਿਰ ਉੱਥੇ ਕੀ ਹੈ ਭਾਈ ਪਰ ਥਾਲੀ ਰੱਖਤੀ ਬਹਿ ਗਿਆ ਹੁਣ ਉੱਥੇ ਚੜ੍ਹਤਾ ਖਿਆਲ ਉੱਥੇ ਚੜ੍ਹਤਾ ਥਾਲੀ ਪਰੇ ਰੱਖਤੀ ਗੁਰ ਬ੍ਰਹਮ ਬਤਾਇਓ ਮਨ ਹੀ ਮਾਹੀ ਕਬੀਰ ਨੇ ਤਾਂ ਕਹਿੰਦਾ ਦੱਸਿਆ ਮਨ ਦੇ ਵਿੱਚ ਫਿਰ ਉੱਥੇ ਜਾ ਕੇ ਕੀ ਕਰਨਾ ਕਬੀਰ ਕਹਿੰਦਾ ਮਨ ਵੀ ਲਈ ਗੱਲ ਵੀ ਹਾਂ ਠੀਕ ਹੈ ਭਾਈ ਤੇਰੀ ਗੱਲ ਠੀਕ ਹੈ ਮੰਨ ਲਈ ਫਿਰ ਉੱਥੇ ਜਾਣ ਦਾ ਫਾਇਦਾ ਕੀ ਹੋਇਆ ਹੁਣ ਨੀ ਜਾਣਾ ਜੇ ਹੁਣ ਚਲੇ ਗਏ ਭਰੋਸਾ ਚ ਬਾਣੀ ਤੇ ਜਿਹੜੀ ਹੈ ਉਹ ਗਲਤ ਹੈ ਭਰੋਸਾ ਨਹੀਂ ਫਿਰ ਤੇਰਾ ਹੈਗਾ ਇਹਨਾਂ ਨੂੰ ਜਿੱਤੀ ਫਿਰ ਪੈ ਜਾਏਗਾ ਬਸ ਹੁਣ ਇੱਥੇ ਹੀ ਸੌ ਕਰਦੇ ਉੱਥੇ ਲਿਖਿਆ ਹੋਇਆ ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਉਣ ਤਾਈ ਅੱਗੇ ਹੋ ਕੇ ਜਾਏ ਕੇ ਲੰਮਾ ਪਿਆ ਕਬੀਰ ਦੇ ਥਾਈ ਪੈਰੀ ਟੁੰਬ ਉਠਾ ਲਿਆ ਬੋਲੋ ਰਾਮ ਸਿੱਖ ਸਮਝਾਈ ਇਹ ਫਿਰ ਪਹਿਲੀ ਕਹਾਣੀ ਹੈ
ਹਾਂ ਜਿਉ ਲੋਹਾ ਪਾਰ ਛੂਏ ਚੰਦਨ ਵਾਸ ਨਿੰਮ ਮਹਿਕਾਈ ਬਸ ਉਹ ਤਾਂ ਪਹਿਲਾਂ ਭਾਈ ਛੱਡੀ ਹੈ ਉਹਨੇ ਕਹੇ ਵਾਲਾ ਆਪਣੀ ਲੀਕ ਅੱਖੇ ਕਹਿੰਦਾ ਰਿਹਾ ਕਬੀਰ ਨੇ ਕਿਹਾ ਜੀ ਹਾਂਜੀ ਭੁੱਖੇ ਭਗਤ ਨੂੰ ਕੀ ਕਹਿ ਵਾਲਾ ਆਪਣੀ ਲੀਕ ਇਹਦਾ ਰਿੱਧੀਆਂ ਸਿੱਧੀਆਂ ਬਣਨੀਆਂ ਫਿਰ ਚਾਹੀਦੀਆਂ ਇਹ ਭੁੱਖ ਹੈ ਮਾਇਆ ਦੀ ਭੁੱਖ ਵਾਸਤੇ ਭਗਤੀ ਜਿਹੜੀ ਹੁੰਦੀ ਹੈ ਪੈਰੀ ਕਰਦੀ ਠੀਕ ਹੈ ਜਿਹੜੇ ਉਹਨਾਂ ਨੇ ਮਾਇਆ ਦੀ ਭੁੱਖਾ ਭਗਤੀ ਕਰੇ ਨਹੀਂ ਸਕਦੇ ਕਰਦੇ ਨਹੀਂ ਹੁੰਦੇ ਭੁੱਖੇ ਭਗਤ ਨੂੰ ਕੀ ਕਹਿ ਵਾਲਾ ਆਪਣੀ ਲੀਕ ਤਾਂ ਵਾਲਾ ਫੜ ਲੈ ਫੇਰ ਨਹੀਂ ਮੈਂ ਭਗਤੀ ਕਰਦੀ ਇਹ ਜੀ ਭਗਤੀ ਮੈਂ ਨਹੀਂ ਕਰਦੀ ਇਹਨੂੰ ਰੱਖ ਆਪਣੇ ਕੋਲੇ ਭਗਤੀ ਨੂੰ ਛੱਡ ਕੇ ਤਾਂ ਗਿਆ ਉੱਥੇ ਉਹ ਵਾਲਾ ਫੜਾ ਕੇ ਫੇਰ ਗਿਆ ਉੱਥੇ ਠੀਕ ਹੈ ਜੀ ਮਗਰ ਠੀਕ ਹੈ ਉੱਥੇ ਭਗਤੀ ਜਾ ਕੇ ਜਹਾਂ ਜਹਾਂ ਜਾਈਏ ਤਹ ਜਲ ਪਖਾਨ ਤੂੰ ਪੂਰ ਰਹੇ ਹੋ ਹੈ ਸਭ ਸਮਾਨ ਕਹਿੰਦੇ ਜਿੱਥੇ ਵੀ ਅਸੀਂ ਜਾਂਦੇ ਹਾਂ ਤਾਂ ਕੀ ਹੈ ਪਾਣੀ ਹੈ ਜਾਂ ਪੱਥਰ ਹੈ ਪਖਾਨ ਪੱਥਰ ਹੁੰਦਾ ਹੈ ਪਾਣੀ ਹੈ ਪੱਥਰ ਹੈ ਉਹ ਤੇ ਪੱਥਰ ਤੇ ਪਾਣੀ ਚੜਾਈ ਜਾਂਦੇ ਨੇ ਜਲ ਪਖਾਨ ਪਾਣੀ ਹੈ ਜਾਂ ਮੂਰਤੀ ਹੈ ਠੀਕ ਹੈ ਪਾਣੀ ਮੂਰਤੀ ਤੇ ਚੜ ਦਿੰਦੇ ਨੇ ਜਲ ਪਖਾਨ ਦੇ ਠੀਕ ਹੈ ਵੇਦ ਤੂੰ ਪੂਰ ਰਹੇ ਹੋ ਸਭ ਸਮਾਨ ਪੂਰਾ ਸਾਰਿਆਂ ਦੇ ਵਿੱਚ ਇੱਕ ਇੱਕ ਸਰਵਾਨ ਪੂਰਿਆ ਪੂਰਾ ਕਰ ਰਿਹਾ ਸਾਰਿਆਂ ਨੂੰ ਸਾਰਿਆਂ ਦੇ ਵਿੱਚ ਵਿਆਪਕ ਹੈ ਤੂੰ ਇੱਕ ਸਮਾਨ ਵੇਦ ਪੁਰਾਣ ਸਭ ਦੇਖੇ ਜੋਏ ਉਹਾਂ ਤੋਂ ਜਾਈਏ ਜੋ ਇਹਾਂ ਨਾ ਹੋਏ ਵੇਦ ਪੁਰਾਣ ਵੀ ਇਹੀ ਗੱਲ ਕਹਿੰਦੇ ਨੇ ਸਾਰੇ ਭੋਗ ਜਿਹੜੇ ਉਹ ਵੀ ਇਹੀ ਗੱਲ ਦੱਸਦੇ ਨੇ ਉੱਥੇ ਤਾਂ ਤੰਗ ਜਾਈਏ ਜੇ ਘਰ ਚ ਨਾ ਹੋਵੇ ਵੇਦ ਪੁਰਾਣਾਂ ਦੇ ਵਿੱਚ ਵੀ ਇਹੀ ਹੈ ਤੇਰੇ ਅੰਦਰ ਹੀ ਹੈ ਲਿਖਿਆ ਹੋਇਆ ਇਹ ਜਿਹੜਾ ਪੱਥਰ ਵਿੱਚ ਤਾਂ ਜਵਾਨੀ ਉਪਦੇਸ਼ ਹੈ ਦੇਖੋ ਪੰਡਤ ਦਾ ਸਾਰਾ ਉਪਦੇਸ਼ ਜਵਾਨੀ ਹੈ ਅੱਛਾ ਜੀ ਸਿਰਫ ਕੋਈ ਗ੍ਰੰਥ ਆ ਜਿੰਨੀ ਕਿਤੇ ਲਿਖਿਆ ਕਿਤੇ ਪੱਥਰ ਚ ਸਾਰਾ ਉਪਦੇਸ਼ ਜਵਾਨੀ ਹੈ ਪੁੰਨ ਪਾਪ ਦਾ ਉਪਦੇਸ਼ ਸਾਰਾ ਜਵਾਨੀ ਹੈ ਬਾਸ ਨਹੀਂ ਖਾਣਾ ਉਪਦੇਸ਼ ਜਵਾਨੀ ਹੈ ਸ਼ਰਾਬ ਨਹੀਂ ਪੀਣੀ ਉਪਦੇਸ਼ ਜਵਾਨੀ ਹੈ ਗ੍ਰੰਥਾਂ ਚ ਕਿਤੇ ਹੋ ਰਹੀ ਹੈ ਇਹ ਗੱਲ ਕਸਮ ਕਿੱਥੇ ਲਿਖਿਆ ਹੈ ਕਿਤੇ ਸਿਪਤਾ ਸ਼ਾਸਤਰ ਦੇ ਵਿੱਚ ਦੌੜ ਕਿੱਥੇ ਲਿਖਿਆ ਉਹ ਇਹਨਾਂ ਨੂੰ ਤਾਂ ਕਿਹਾ ਜਿਹੜਾ ਦੇਵਤਾ ਹੈ ਡੇਟਾ ਬਾਹਰ ਹੋ ਪਜਾ ਕੀਆ ਦੇਵਤਿਆਂ ਕੀ ਬਣੇ ਦੇਵਤਿਆਂ ਦੀ ਤਾਂ ਕਰਦੇ ਰਹਿੰਦੇ ਤਾਂ ਹੋ ਪਜਾ ਕਰਦੇ ਰਹਿੰਦੇ ਡੇਟਾ ਬਾਹਰ ਕੇ ਪਹਿਲਾਂ ਹਾਥੀ ਮਾਰਦੇ ਤੇ ਹਾਥੀ ਨੂੰ ਲਿਖਣਾ ਕਰਦਾ ਰਾਜਿਆਂ ਨੇ ਭਾਈ ਹਾਥੀ ਤਾਂ ਕੰਮ ਦੀ ਚੀਜ਼ ਹੈ ਇਹਨੂੰ ਗੱਲ ਕਰੋ ਇਹ ਕੰਮ ਨਹੀਂ ਹੁੰਦਾ ਹਾਥੀ ਬੰਦਾ ਯੋਧਾ ਰਹਿਣਾ ਵਾਲਿਆ ਕਰੋ ਠੀਕ ਹੈ ਹਾਥੀ ਤਾਂ ਕੰਮ ਦੀ ਚੀਜ਼ ਹੈ ਨੀ ਬਾਲ ਦੇਣੇ ਅਸੀਂ ਇਹ ਕਹਿਣਾ ਬਾਲ ਲਾ ਕੇ ਪਹਿਲਾਂ ਵੈਸੇ ਗਾਜਮੇ ਦੇ ਅੱਗ ਹੈ ਜਿਵੇਂ ਜਿਵੇਂ ਰਾਜੇ ਅਨੁਸਾਰ ਧਰਮ ਸਾਰੇ ਇੱਕ ਸਾਡੇ ਵਾਲਾ ਧਰਮ ਜਿਹੜਾ ਰਾਜ ਦੀ ਪਰਵਾਹ ਨਹੀਂ ਕਰਦਾ ਕਿਸੇ ਦੀ ਠੀਕ ਹੈ ਰਾਜ ਅਨੁਸਾਰ ਨਹੀਂ ਚੱਲਦਾ ਹੈ ਇਹ ਪਰਮੇਸ਼ਰ ਦੇ ਅਨੁਸਾਰ ਚੱਲਦਾ ਹੈ ਬਾਕੀ ਸਾਰੇ ਧਰਮਾਂ ਦੇ ਰਾਜ ਪ੍ਰਬੰਧ ਜਿਹੜਾ ਇਫੈਕਟ ਪਾਉਂਦਾ ਹੈ ਸੰਤਾਂ ਦੇ ਰਾਜ ਦਾ ਇਫੈਕਟ ਪੈਂਦਾ ਜਿਹੜਾ ਕੰਮ ਕਹਿ ਦਈਏ ਸਰਕਾਰ ਉਸ ਤੇ ਲੱਗ ਜਾਂਦੇ ਨੇ ਲੋਕ ਭਲਾਈ ਦਾ ਕੰਮ ਕਰੋ ਲੱਗ ਜਾਂਦੇ ਨੇ ਲੋਕਾਂ ਨੂੰ ਉਹਨਾਂ ਨੂੰ ਪਤਾ ਵੀ ਸਾਡੀ ਦੁਕਾਨਦਾਰੀ ਬੰਦ ਕਰ ਦੇਣਗੇ ਤਾਂ ਦੁਕਾਨਦਾਰ ਨੇ ਠੀਕ ਹੈ ਜੀ ਸਤਿਗੁਰ ਮੈਂ ਬਲਹਾਰੀ ਤੋਰ ਜਿਨ ਸਕਲ ਵਿਕਲ ਭ੍ਰਮ ਕਾਟੇ ਮੋਰ ਦੇਖੋ ਸਤਿਗੁਰ ਮੈਂ ਬਲਹਾਰੀ ਤੋਰ ਇਸ਼ਾਰਾ ਕਬੀਰ ਵਾਲਾ ਹੈ ਕਬੀਰ ਸਤਿਗੁਰ ਹੈ ਉਹਦਾ ਸਤਪੁਰਖ ਜੇ ਜਾ ਰਿਹਾ ਸਤਗੁਰ ਤਿਰਸਕਾਰ ਇਹਦਾ ਮਤਲਬ ਸਤ ਪਹਿਲਾਂ ਕਬੀਰ ਨੂੰ ਗਿਆਨ ਹੋਇਆ ਕਿਉਂਕਿ ਉਹ ਸ਼ਬਦ ਸਾਡੇ ਕੋਲ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਕਬੀਰ ਕਹਿੰਦੇ ਗੁਰਦੀਨੀ ਬਸ ਕਬੀਰ ਕੋ ਲੈ ਹੋ ਬਸ ਸੰਭਾਲ ਕਬੀਰ ਦੀਨੀ ਸੰਸਾਰ ਕੋ ਲੈ ਜਿਸ ਮਸਤਕ ਭਾਗ ਹੁਣ ਇਹਦੇ ਮਸਤਕ ਭਾਗ ਸੀਰ ਲੈ ਲਈ ਇਹਦੇ ਭਾਗ ਸੀਰ ਲੈ ਲਈ ਬਸ ਜਿਨ ਸਕਲ ਵਿਕਲ ਭ੍ਰਮ ਕਾਟੇ ਮੋਰ ਸਕਲ ਵਿਕਲ
ਉਹ ਭਰਮ ਜਿਹੜਾ ਵਿਆਕੁਲ ਕਰੇ ਜਿਹਦੇ ਨਾਲ ਮੈਂ ਵਿਆਕੁਲ ਸੀ ਉਹ ਮੇਰਾ ਭਰਮ ਕਰਦਾ ਜਿਹੜਾ ਮੈਨੂੰ ਵਿਆਕੁਲ ਕਰ ਜਿਹੜਾ ਸਾਰੇ ਸੰਸਾਰ ਨੂੰ ਵਿਆਕੁਲ ਕਰੀ ਫਿਰਦਾ ਮੇਰੀ ਵਿਆਕੁਲਤਾ ਦਾ ਜਿਹੜਾ ਕਾਰਨ ਸੀ ਅਕਲ ਨੂੰ ਅਕਲ ਤੋਂ ਸਖਣੇ ਕਰਨ ਵਾਲਾ ਭਰਮ ਅਕਲ ਮਾਰ ਦੇਣ ਵਾਲਾ ਭਰਮ ਬੇਅਕਲ ਕਰ ਦੇਣ ਵਾਲਾ ਭਰਮ ਜਿਹੜਾ ਅਕਲ ਦਾ ਨਾਸ ਕਰਦਾ ਭਰਮ ਉਹ ਮੇਰਾ ਕਰ ਦਿੱਤਾ ਮੇਰੀ ਅਕਲ ਦਾ ਨਾਸ ਹੋਇਆ ਹੋਇਆ ਸੀ ਠੀਕ ਹੈ ਜੀ ਰਾਮਾਨੰਦ ਸਵਾਮੀ ਰਮਤ ਬ੍ਰਹਮ ਗੁਰ ਕਾ ਸ਼ਬਦ ਕਾਟੇ ਕੋਟ ਕਰਮ ਹਾਂ ਦੇਖੋ ਕਰਮ ਕੱਟਣ ਦੀ ਗੱਲ ਇਹਨੇ ਵੀ ਕਹੀ ਹੈ ਕਰਮ ਕੱਟਣ ਦੀ ਗੱਲ ਸਦਨ ਵੀ ਕਹੀ ਹੈ ਹਾਂਜੀ ਸਦਨ ਇਹਦਾ ਹੋਰ ਕਿਸਮ ਦਾ ਕਰਮ ਹੈ ਇਹਦਾ ਹੋਰ ਕਿਸਮ ਦਾ ਕਰਮ ਹੈ ਰਾਮਾਨੰਦ ਸਵਾਮੀ ਰਮਤ ਬ੍ਰਹਮ ਰਾਮਾਨੰਦ ਬ੍ਰਹਮ ਦੇ ਵਿੱਚ ਲੀਨ ਹੋ ਗਿਆ ਠੀਕ ਹੈ ਜੀ ਬ੍ਰਹਮ ਦੇ ਵਿੱਚ ਸਮਾ ਗਿਆ ਜਿਹੜਾ ਕੋਟ ਕਰਮ ਜਿਹੜੇ ਨੇ ਮੇਰੇ ਕੱਟੇ ਗਏ ਜਿਹੜੇ ਗੁਰਖਾ ਜਿਹੜਾ ਸ਼ਬਦ ਹੈ ਗੁਰਖਾ ਜਿਹੜਾ ਉਪਦੇਸ਼ ਹੈ ਗਿਆਨ ਉਪਦੇਸ਼ ਹੈ ਇਹਦੇ ਕਰੋੜਾਂ ਕਰਮ ਕੱਟ ਦਿੱਤੇ ਕਰੋੜਾਂ ਕਰਮ ਕੱਟਣ ਦੀ ਸਮਰੱਥਾ ਰੱਖਦਾ ਜਿਹੜਾ ਮੈਂ ਕਰਮ ਧਰਮ ਦੇ ਵਿੱਚ ਫਸਿਆ ਸੀ ਸਾਰੇ ਕੱਟੇ ਗਏ ਮੇਰੇ ਗੁਰਖਾ ਸ਼ਬਦ ਕਾਟੇ ਖੋਟ ਕਰਮ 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 ਤੋਂ ਪ੍ਰਾਪਤੀ ਹੂ ਜਿਹੜਾ ਮੇਰਾ ਇਹ ਵਹਿਮ ਸੀ ਇਹ ਕੱਟਿਆ ਗਿਆ ਕਰਮ ਤੋਂ ਜਨਮ ਮਿਲਦਾ ਇਹ ਵਹਿਮ ਕੱਟਿਆ ਗਿਆ ਕਰਮ ਦੀ ਕੋਈ ਸਜ਼ਾ ਮਿਲਦੀ ਹੈ ਇਹ ਵਹਿਮ ਕੱਟਿਆ ਗਿਆ ਕਰਮ ਮੈਂ ਕੋਈ ਕਰ ਸਕਦਾ ਇਹ ਵਹਿਮ ਕੱਟਿਆ ਗਿਆ ਇਹ ਸਾਰਾ ਮੇਰਾ ਭਰਮ ਸੀ ਇਹ ਭਰਮ ਦੇ ਵਿੱਚ ਹੀ ਇਹ ਭਰਮ ਦੇ ਲਈ ਸਾਰਿਆਂ ਨੂੰ ਬੇਅਕਲ ਕੀਤਾ ਪਿਆ ਬੇਅਕਲੀ ਉਲਟੇ ਰਾਹ ਇਸੇ ਭਰਮ ਦੇ ਪਾਇਆ ਹੋਇਆ ਸੀ ਧਰਮ ਤੋਂ ਦੂਰ ਇਸੇ ਨੂੰ ਕੀਤਾ ਹੋਇਆ ਸੀ ਦੁਬਦਾ ਵਿੱਚ ਪੜਨ ਵਾਲਾ ਇਹੀ ਭਰਮ ਸੀ ਕਰਮ ਦੀ ਬਲੌਤ ਹੀ ਦੁਬਦਾ ਚ ਪੜਨ ਵਾਲੀ ਹਾਂਜੀ ਮਤਲਬ ਜਿਵੇਂ ਕੋਟ ਕਰਮ ਦਾ ਮਤਲਬ ਐ ਲੱਗਦਾ ਵੀ ਕੋਈ ਪਿਛਲੇ ਕਰਮ ਕੱਟਤੇ ਕਰੋੜਾਂ ਹੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ ਪਿਛਲੇ ਕਰਮ ਦਾ ਹੁੰਦੇ ਜਨਮ ਦਾ ਕੀ ਸਬੰਧ ਕੋਟ ਕਰਮ ਮੇਰੇ ਨਹੀਂ ਕੱਟੇ ਸਦਨੇ ਨੇ ਹੋਰ ਕਿਸਮ ਦੇ ਕੱਟੇ ਨੇ ਕੱਟੇ ਮੇਰੇ ਨਹੀਂ ਕੱਟਣ ਦੀ ਗੱਲ ਆਈ ਕੱਟ ਸਕਦਾ ਹੈ ਕੱਟ ਦਿੰਦਾ ਹੈ ਅੱਛਾ ਜੀ ਕਿਹਾ ਜਾ ਵੀ ਕੋਈ ਕਰਮ ਕਰਦਾ ਹੋਵੇ ਉਹਦੀ ਵਿਰੋਧ ਕਰ ਦਿੰਦਾ ਇਹ ਤਾਂ ਉਹਦੀ ਸ਼ਕਤੀ ਦੱਸੀ ਆ ਆਪਣੀ ਵੀ ਗੱਲ ਕੀਤੀ ਇਹਦੇ ਵਿੱਚ ਅੱਛਾ ਜੀ ਕਾਟੇ ਦਾ ਮੈਨੂੰ ਕੱਟ ਦਿੰਦਾ ਹੈ ਗੁਰਤਾ ਜਿਹੜਾ ਸ਼ਬਦ ਹੈ ਕਰੋੜਾਂ ਦੀ ਕਰਮ ਹੋਰ ਚਾਹੇ ਉਹ ਵੀ ਕੱਟ ਦਿੰਦੀ ਸਮਰੱਥਾ ਰੱਖਦਾ ਮੇਰਾ ਤਾਂ ਛੋਟਾ ਜਿਹਾ ਕਰਮ ਸੀ ਜਿਹੜਾ ਕੱਟਿਆ ਠੀਕ ਹੈ ਜੀ ਇਹ ਤਾਂ ਕਰੋੜਾਂ ਦੀ ਗੱਲ ਵਿੱਚ ਫਸੇ ਨੂੰ ਕੱਟਣ ਦੀ ਸਮਰੱਥਾ ਰੱਖਦਾ ਅਲੱਗ ਅਲੱਗ ਕਿਸਮ ਦੇ ਕਰਮ ਦੇ ਫਸੇ ਨੇ ਲੋਕ ਹਰ ਪ੍ਰਕਾਰ ਦਾ ਟਾਈਮ ਦਾ ਮਤਲਬ ਕਰਮ ਕੱਟਣ ਦੀ ਸਮਰੱਥਾ ਰੱਖਦਾ ਹੈ ਗੁਰਦਾ ਉਪਦੇਸ਼ ਹੈ ਜਿਹੜਾ ਇਹ ਨਹੀਂ ਹੈ ਵੀ ਮੇਰੇ ਵਾਲਾ ਹੀ ਕੱਟ ਸਕਦਾ ਦੂਏ ਵਾਲਾ ਨਹੀਂ ਕੱਟ ਸਕਦਾ ਸੀ ਆਹ ਇਹਦਾ ਮਤਲਬ ਹੈ ਠੀਕ ਹੈ ਜੀ ਠੀਕ ਹੈ ਜੀ।